बच्चे प्यार करने वाले भैन भरावो नौजवान बच्चे बच्चियो सब तो पहला फतेह अर्ज करता वाहिगुरू जी का खालसा वाहिगुरू जी की फतेह। तुहाडा तहे दिल तो धन्नवाद भी है क्योंकि पिछला एक साल हो गया आपां नूं लगभग उही अपने कोले गल्लां ने उही प्रलाप है जो वार बार तुहाडे चरणां दे विच कीता जांदा उहदी वजह यही है कि सरकारां ने बिल्कुल अपना मूंह मुक मोड़ लिया और एक तुसी लोग रह गए हो जिन्हां तक सानूं लगता भी असीं अपनी आवाज़ पहुँचा दे रही है शायद किन्ने हिरदियां दे अंदर तुसी जरूर सोचोगे भी जिहड़ी ये घटना हुई है बिल्कुल इनोसेंट बच्चे नूं मारिया गया पर सरकार दीआं सारीआं कोशिशां इह ने भी इहनूं भुला दित्ता जावे तरह तरह दीआं स्कीमां घड़ियां जा रही चाहे वह बरसी तो स्टार्ट हुई चाहे वह अमृतपाल का फड़ना हो कल तुसी देखा होना विसाखी से भी इन्होंने अपने खौफ के साए के बीच जो पवित्र त्यौहार है साडा खालसा साजना दिवस है उत्थे भी यहोजा माहौल क्रिएट किया गया कि मेरा ख्याल है अद भी नहीं पहुंचे संगत बड़ी खौफ दे विच सी तलाशियां मैं लगता भी यहो जा माहौल पैदा किया जा रहा है स्टेट और सेंटर वालों सानू साडे अदारियां तक पहुंचन ते भी एक डर का माहौल पैदा होंदा है। साध संगत जे दरबार साहब दे विच जाके भी मैनू मौत आउंदी है तो फिर मैं सेफ कित्थे आ जे असी साडे तख्तां ते ताजां ते जाते हुए भी डर महसूस करांगे तो असी फिर खौफ कितने छड़ के जाइए उही धाम ने जिन्हां दे सिर ते साड़ी सृष्टि चलती है साडे समाज जिथों सेध लैंदे आ सारी जिंदगी जीउण दी जेकर उहनां थावां दे उत्ते भी इन्नी दखलंदाजी होगी तो अगे अंदाजा तुसीं आप ला लो। जिथों तक शुभदीप का सवाल है बहुत वेट होगी हुण तां मेरा ख्याल आपां नूं इह भी नहीं कह सकते भी तुसीं जल्दबाजी कीती जां कुछ कीता हाले तक जिहड़ा दोषियां नूं नामजद करन दे विच बड़ी सरकार बड़ी आनाकानी करी जांदी है पर हुण आपां बहुता चिर वेट नहीं कर पावांगे ਤਾਂ ਵਿਸਾਖੀ ਦਾ ਆਪਾਂ ਨੂੰ ਕਿਹਾ ਗਿਆ ਸੀਗਾ ਵੀ ਤਿਉਹਾਰ ਦੇ ਉੱਤੇ ਜਿਹੜੀ ਫੋਰਸ ਆ ਉੱਧਰ ਲੱਗੀ ਹੋਈ ਆ ਕੋਈ ਨਾ ਆ ਕੇ ਤੁਹਾਡਾ ਕੋਈ ਮਸਲਾ ਹੱਲ ਕਰਾਂਗੇ। ਉੱਧਰੋਂ ਦੂਜੇ ਪਾਸਿਓਂ ਜਿਹੜੇ ਦੁਸ਼ਮਣ ਵਕੀਲਾਂ ਦੀਆਂ ਧਾੜਾਂ ਖੜੀਆਂ ਕਰਕੇ ਇੱਕ ਪੀੜਤ ਪੱਖ ਨੂੰ ਡਰਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਜਾਰੀ ਨੇ ਉਹਨਾਂ ਵੱਲੋਂ ਇਹਨਾਂ ਨੂੰ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਇਹਦੇ ਲਈ ਭਾਵੇਂ ਸਾਨੂੰ ਸੜਕਾਂ 'ਤੇ ਵੀ ਆਉਣਾ ਪਿਆ ਜਾਂ ਕੋਈ ਹੋਰ ਸਟੈਪ ਵੀ ਲੈਣਾ ਪਿਆ ਬਕਾਇਦਾ ਲਵਾਂਗੇ। ਇੱਥੋਂ ਤੱਕ ਕਈ ਚੁਣੇ ਹੋਏ ਨੁਮਾਇੰਦੇ ਵੀ ਕਹਿੰਦੇ ਡੈਫਾਮੇਸ਼ਨ ਕੇਸ ਕਰ ਦਿਆਂਗੇ ਕਿ ਇਹੀ ਕਸਰ ਰਹਿੰਦੀ ਹੈ। ਮੈਂ ਕਹਿੰਦਾ ਕਰੋ ਘੱਟੋ ਘੱਟ ਤੁਹਾਡੀ ਜਿਹੜੀ ਬਿੱਲੀ ਹੈ ਝੋਲੇ ਤੋਂ ਬਾਹਰ ਤਾਂ ਆਵੇ ਵੀ ਤੁਸੀਂ ਕਿੱਥੋਂ ਤੱਕ ਗਿਰ ਸਕਦੇ ਹੋ ਅਸੀਂ ਵੇਖ ਤਾਂ ਲਈਏ ਘੱਟੋ ਘੱਟ। ਕਦੇ ਫੌਜਦਾਰੀ ਕੇਸਾਂ ਦੇ ਵਿੱਚ ਡੈਫਾਮੇਸ਼ਨ ਲੱਗਦੀ ਤੱਕ ਸੁਣੀਆਂ ਕਿਸੇ ਨੇ? ਇਹ ਰੱਬ ਜਾਣੇ ਇਸ MLA ਨੂੰ ਪਤਾ ਨਹੀਂ ਜਾਂ ਐਵੇਂ ਹਵਾ 'ਚ ਡਾਂਗਾਂ ਮਾਰੀ ਜਾਂਦਾ ਜਾਂ ਸਮਝੀਏ ਨਹੀਂ ਕਿ ਪਰਮਾਤਮਾ ਜਾਣਦਾ ਇਸ ਕਰਨ ਅਤੇ ਸਾਡੇ ਮਨ ਦੇ ਵਿੱਚ ਕੋਈ ਵਹਿਮ ਭਰਮ ਨਹੀਂ ਹੈ। ਅਸੀਂ ਤੁਹਾਡੀ ਹਰੇਕ ਗੱਲ ਦਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਰਹਿੰਦੀਆਂ ਹੁੰਦੀਆਂ ਕਸਰਾਂ ਜਿਹੜਾ ਤੁਸੀਂ ਸੋਸ਼ਲ ਮੀਡੀਆ 'ਤੇ ਪਿਛਲੇ ਦਿਨਾਂ 'ਚ ਦੇਖ ਰਹੇ ਹੋ ਕੋਸ਼ਿਸ਼ਾਂ ਕਰ ਰਹੀਆਂ ਫਲਾਨੇ ਕਲਾਕਾਰ ਨੂੰ ਖਤਰਾ ਫਲਾਨੇ ਕਲਾਕਾਰ ਨੂੰ ਫਲਾਨੇ ਤੋਂ ਹਰ ਇੱਕ ਦੇ ਵਿੱਚ ਸਿੱਧੂ ਮੂਸੇ ਦਾ ਨਾਮ ਜੋੜਦੇ ਚਾਹੇ ਖਬਰ ਕਿਤੋਂ ਦੀ ਵੀ ਹੋਵੇ ਕਿਸੇ ਤਰੀਕੇ ਨਾਲ ਵੀ ਹੋਵੇ ਜੇ ਕਿਸੇ ਦਾ ਸਧਾਰਨ ਵੀ ਕਿਤੇ ਝਗੜਾ ਹੁੰਦਾ ਮੂਸੇ ਵਾਲੇ ਵਾਂਗ ਮਾਰਨ ਦੀ ਕੋਸ਼ਿਸ਼ ਕੀਤੀ ਗਈ ਮੂਸੇ ਵਾਲੇ ਵਾਂਗ ਜੇ ਕੀਤਾ ਗਿਆ ਮੂਸੇ ਵਾਲੇ ਵਾਂਗ ਕਰਨ ਦਾ ਇਰਾਦਾ ਸੀ ਯਾਰ ਹਰ ਇੱਕ ਜਗ੍ਹਾ ਦੇ ਉੱਤੇ ਕਿ ਮੇਰਾ ਬੱਚਾ ਇਹ ਕੇਵਲ ਖਬਰ ਬਣ ਕੇ ਹੀ ਰਹਿ ਗਿਆ
थोड़ी बहुत शर्म मनिया करो जो खबर लाने लगे। मैं एक नहीं अनेक अनाउंसमेंटा के बीच इतो संजय जो कह चुके हैं भाई मेरा बच्चा चला गया मेरा जवाक मैं नहीं मिलना, ठीक है। कल कोई धड़ा कोई कल गैंग आपस के लड़ते हुए ये गल कह दवो भी असी तो सिद्धू मूसेवाल का बदला ले लिया जी फलाने मार के, मेरा किसी नाल कोई विरोध नहीं है। जे मेरा विरोध हैगा मैं संविधानक तरीके चलिया होया, मैं हाई कोर्ट जाऊँ, मैं सरकारां कोले जाऊँ, मैं कोई धरना मुजहरा करूँगा। अलीगल तरीका ना परिवार ने कदे अपनाया सी ते ना कदे अपनावे। जिहड़े ने खबरां बनाउणियां ने झूठियां बेमतलबी परिवार का ज उस इंसान का दी छवि खराब करने वास्ते तुसीं जिहड़ियां स्कीमां घड़नियां वो बेशक घड़ सकदे हो। आ साडे फोन ने कदों एजेंसियां मर्जी चैक कर लैन बैज सर्वेलेंस लगे हुए ने, पर फिर भी मेरी एक खुली चुनौती इस गल की भी तुसीं जिथों मर्जी साड़ी जांच पड़ताल कर सकते हो, पर जे बिना गल तो झूठा ना कितने लाने की कोशिश की है तो असी बर्दाश्त नहीं करांगे इस गल। तुसीं मैं जिहड़े वकील साहबान सानूं धमकियां भेजदे ना रोज सोशल मीडिया के उत्ते, जे थोड़ी वाकई आत्मा जागदी जमीर है तुहाडी तां करो सरकार नूं सुनण भी क्यों नहीं लॉरेंस दी वीडियो दा हाले तक कोई हल होया। उस तो बाद सधारण कहिंदी जिहड़े बच्चियां नूं जिहड़े आम केसां दे विच फसे हुए ने उहनां दी वीडियो आउंदी है, उत्ते तुसीं FIR कट के भी उहनूं दुबारे इक परचे 'च वाधा करता उहनां बच्चियां दा। उहनां दा कसूर की सी? उह तुहाडियां करतूतां नूं नंगा करदे सी। उह कहिंदे सी जेल के बैरकां बकाऊ ने, जेल के हर एक चीज बकाऊ है, जेल के फोन है वह वाधू मिलते हैं, उन्होंने नुमाइश भी उसकी करके विखाई बकायदा सारे फोन रख के उन्होंने दस भी इतने सब कुछ चलता है। तो जेल मंत्री CM साहब आपने की कार्रवाई की उस गल के उत्ते कि तुम लोगों को दसने की कोशिश करोगे? ਤੁਸੀਂ ਵਿਰੋਧਬੰਦੀਆਂ ਦਾ ਕਰ ਦਿਓ ਵੀ ਅਸੀਂ ਜਲੰਧਰ ਦੇ ਲੋਕਾਂ 'ਚ ਨਾ ਜਾਈਏ, ਚਲੋ ਅਸੀਂ ਤਾਂ ਘਰੇ ਬੈਠੇ ਹਾਂ, ਸਾਡਾ ਤਾਂ ਸੁਨੇਹਾ ਇੱਥੋਂ ਵੀ ਜਾਈ ਜਾਂਦਾ। ਅਸੀਂ ਤਾਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦਾ ਹੱਥ ਜੋੜ ਕੇ, ਜੇ ਤੁਸੀਂ ਭੋਟ ਰੱਤੀ ਭਰ ਵੀ ਸਿੱਧੂ ਨੂੰ ਪਿਆਰ ਕਰਦੇ ਹੋ, ਇਹਨਾਂ ਨੂੰ ਸਰਕਾਰਾਂ ਨੂੰ ਜਿਹੜੇ ਨਾ ਇਹ ਸੈਂਟਰ 'ਚ ਨੇ ਅਤੇ ਇੱਥੇ ਨੇ, ਇਹਨਾਂ ਨੂੰ ਵੋਟ ਨਾ ਦਿਓ। ਜੇ ਤੁਸੀਂ ਸਹੀ ਸ਼ਬਦਾਂ ਦੇ ਵਿੱਚ ਮੈਨੂੰ ਪਿਆਰ ਕਰਦੇ ਹੋ, ਮੈਂ ਹਰੇਕ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਇਹ ਝੂਠੇ ਨੇ, ਇਹ ਝੂਠ ਬੋਲਦੇ ਨੇ, ਇਹ ਸਾਡੇ ਬੱਚਿਆਂ ਦੀਆਂ ਸਾਡੇ ਜਿਹੜੇ ਮਹਾਰਾਜਾ ਵੀ ਸਿਰ ਚੱਕ ਕੇ ਜਿਉਣ ਦੀ ਕੋਸ਼ਿਸ਼ ਕਰਦਾ ਉਹਨਾਂ ਨੂੰ ਇਹ ਮਾਰਨ 'ਤੇ ਲੱਗੇ ਹੋਏ ਨੇ, ਕਿਸੇ ਨੂੰ ਚੱਕ ਕੇ ਗੁੰਮ ਕਰ ਦਿੰਦੇ ਨੇ, ਕਿਸੇ ਨੂੰ ਚੱਕ ਕੇ ਨਸ਼ੇ ਲਾ ਕੇ ਅਸਾਮ ਭੇਜ ਦਿੰਦੇ ਨੇ। ਇਹਨਾਂ ਦੀਆਂ ਨੀਤੀਆਂ ਤਾਂ ਅਬਦਾਲੀ ਵਰਗਿਆਂ ਤੋਂ ਵੀ ਮਾੜੀਆਂ ਨੇ, ਇਹ ਸਾਡੇ ਲਈ ਚੰਗੇ ਨਹੀਂ ਹੈਗੇ। ਇਹਨਾਂ ਨੂੰ ਮੂੰਹ ਨਾ ਲਾਓ ਵੀਰੋ, ਤੁਹਾਡੀ ਇੱਕ ਇੱਕ ਪਈ ਹੋਈ ਵੋਟ ਇਹ ਲੋਕਾਂ ਦੇ ਇੱਕ ਥਾਪੜੂ ਵੀ ਇਹਨਾਂ ਦੀ ਵੀ ਅਸੀਂ ਬਹੁਤ ਚੰਗਾ ਕੰਮ ਕਰੇ ਆ ਪੰਜਾਬ ਦੇ ਵਿੱਚ। ਮੈਂ ਮੰਨਦਾ ਜਵਾਕ ਗਲਤ ਹੋ ਸਕਦੇ ਨੇ, ਸਾਡੀਆਂ ਜੇਲ੍ਹਾਂ ਸਾਡੇ ਸਿਸਟਮ ਸਾਡੀ ਜੁਡੀਸ਼ਰੀ ਇਸ ਚੀਜ਼ ਲਈ ਬਣੀ ਹੋਈ ਹੈ ਵੀ ਉੱਥੇ ਸਾਨੂੰ ਜੇ ਕੋਈ ਗਲਤੀ ਕਰਦੇ ਉਹਨੂੰ ਸਜ਼ਾ ਮਿਲੇ। ਯਾਰ ਇਹ ਕਿੱਥੋਂ ਦਾ ਇਨਸਾਫ਼ ਹੈ? ਤੁਸੀਂ ਸਾਡੇ ਭੋਲੇ ਭੋਲੇ ਜਵਾਕਾਂ ਨੂੰ ਚੱਕੋਗੇ, ਚੱਕ ਕੇ ਆਸਾਮ ਜਾ ਠੋਕੋ ਜਿੱਥੇ ਉਹਨਾਂ ਦੀ ਕੋਈ ਮੁਲਾਕਾਤ ਵੀ ਨਾ ਕਰ ਸਕੇ, ਐਡੀ ਕੀ ਗੁਨਾਹ ਕਰਤਾ ਉਹਨਾਂ ਜਵਾਕਾਂ ਨੇ ਕਿਸੇ ਦਾ? ਸੋ ਇਹਨਾਂ ਨੂੰ ਠੱਲ ਪਾਉਣ ਵਾਸਤੇ ਮੈਂ ਤੁਹਾਡੇ ਚਰਨਾਂ 'ਤੇ ਸਾਰਿਆਂ 'ਤੇ ਬੇਨਤੀ ਕਰਦਾ, ਹਰੇਕ ਸੰਡੇ ਕਰਦਾ, ਇਹਨਾਂ ਦੋਵਾਂ ਨੂੰ ਮੂੰਹ ਨਾ ਲਾਇਓ, ਬਾਕੀ ਤੁਹਾਡੀ ਮਰਜ਼ੀ ਹੈ, ਤੁਹਾਨੂੰ ਜਿਹੜਾ ਵੀ ਚੰਗਾ ਲੱਗੇ ਉਹਨੂੰ ਵੋਟ ਪਾ ਲਓ। ਪਰ ਇਹਨਾਂ ਦੀਆਂ ਨੀਤੀਆਂ ਬਹੁਤ ਮਾੜੀਆਂ ਨੇ, ਇਹਨਾਂ ਨੇ ਸਾਡੀ ਜਵਾਨੀ ਦਾ ਘਾਣ ਕਰਨਾ, ਇਹ ਸਾਡੇ ਗੁਰਦੁਆਰਿਆਂ 'ਤੇ ਵੀ ਅੰਕੁਸ਼ ਲਾਉਣ 'ਤੇ ਚੱਲ ਪਏ, ਇਹ ਸਾਡੇ ਧਰਮਾਂ ਦੇ ਵਿੱਚ ਵੀ ਡਿੱਗਾ ਬਣਨਗੇ। ਇਹ ਬਹੁਤ ਸੋਚੀ ਸਮਝੀ ਹੋਈ ਚਾਲ ਨਾਲ ਚੱਲ ਰਹੇ ਨੇ ਵੀਰੋ, ਇਹਨਾਂ ਨੇ ਜਵਾਕ ਨੂੰ ਖਤਮ ਦਾ ਕਰ ਹੀ ਦਿੱਤਾ। ਹੁਣ ਉਹਦੇ ਪਿੱਛੇ ਜਿਹੜੇ ਹੁਣ ਵਾਲੇ ਇਕੱਠ ਹੈ ਉਹਨੂੰ ਤਿੱਤਰ ਬਿੱਤਰ ਕਰਨ ਵਾਸਤੇ ਸਕੀਮਾਂ ਘੜਦੇ ਆ, ਸਾਨੂੰ ਡਰਾ ਰਹੇ ਨੇ, ਸਾਨੂੰ ਕਦੇ ਡੈਫਾਮੇਸ਼ਨ ਦੀਆਂ ਗੱਲਾਂ ਕਰਦੇ ਨੇ, ਕਦੇ ਸਾਨੂੰ ਨੋਟਸ ਭੇਜਣ ਦੀਆਂ ਗੱਲਾਂ ਕਰਦੇ ਨੇ। ਉਹ ਕੀਤਾ ਕੀ ਹੈ? ਤੁਸੀਂ ਚਾਰ ਸ਼ੂਟਰ ਹੀ ਫੜੇ ਨੇ, ਛੱਡ ਦਿਓ। ਜੇ ਤੁਹਾਨੂੰ ਜ਼ਿਆਦਾ ਦੁੱਖ ਲੱਗਦਾ ਹੈ, ਮੈਂ ਕਦੋਂ ਕਹਿੰਦਾ ਵੀ ਤੁਸੀਂ ਉਹਨੂੰ ਅੰਦਰ ਰੱਖੋ, ਛੱਡ ਦਿਓ ਭਾਈ ਉਹਨੂੰ, ਜੇ ਤੁਹਾਨੂੰ ਇੰਨੀ ਹਮਦਰਦੀ ਹੈ ਜ਼ਿਆਦਾ। ਜੇ ਤੁਸੀਂ ਆਪਣੀ ਜਿਹੜੀਆਂ ਪੰਜਾਬ ਦੀਆਂ ਜੇਲ੍ਹਾਂ ਨੇ ਉਹਨਾਂ ਦੇ ਵਿੱਚ ਗੈਂਗਸਟਰ ਨੂੰ ਰੱਖਣਾ ਪਸੰਦ ਕਰਦੇ ਹੋ, ਰੱਖੋ। ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਇੱਕ ਮੂਹਰੀ ਭਗਾਈ ਹੈ, ਮਾਰ ਲੈਂਦੇ ਹਾਂ, 8 ਦਿਨਾਂ ਤੋਂ ਬੋਲ ਲੈਂਦੇ ਹਾਂ, ਅਸਰ ਤੁਹਾਡੇ 'ਤੇ ਕਿਸੇ ਤੋਂ ਕੋਈ ਹੁੰਦਾ ਨਹੀਂ ਹੈ।
सो इन्हां दीआं जिहड़ियां नीतियां ने वीरो बहुत खतरनाक ने। यह हर एक पक्ष तो मैनू मेरे नाल काम करन वाले साथियों सब नूं डराउण ते लगे हुए ने। असी जे कर देंगे असी वो कर देंगे, मैं खुली चुनौती दिंदा जो हुंदा वो करो, असी जो काम करना असी करदे रहांगे। ਸਾਡੇ ਤੇ ਡੈਫਾਮੇਸ਼ਨ ਲਾ ਦਿਓ, ਸਾਨੂੰ ਫੜ ਕੇ ਅੰਦਰ ਦੇ ਦਿਓ, ਜੋ ਸਾਥੋਂ ਹੁੰਦਾ ਤੁਸੀਂ ਕਰ ਲਓ, ਜੋ ਸਾਥੋਂ ਹੁੰਦਾ ਅਸੀਂ ਕਰੀ ਜਾਵਾਂਗੇ। ਇਹਨਾਂ ਨੂੰ ਲਾਰੈਂਸ ਦੀ ਗਲਤੀ ਹਲੇ ਤੱਕ ਗਲਤੀ ਨਹੀਂ ਲੱਗ ਰਹੀ ਨੇ, ਇਹ ਗੱਲਾਂ ਕਰਦੇ ਨੇ, ਜੈਮਰ ਲੱਗਿਆ ਹੋਇਆ ਹੁਣ ਤੋਂ ਤੁਹਾਡੇ ਸਾਹਮਣੇ। ਕੱਲ੍ਹ ਹੀ ਰਾਤ ਮੈਂ ਇੱਕ ਬੁਲਾਰਾ ਸੁਣ ਰਿਹਾ ਸੀ, ਉਹ ਕਹਿੰਦਾ ਜਗਾੜੂ ਜੈਮਰ ਹੈ, ਜਦੋਂ ਲੋੜ ਹੈ ਵਰਤ ਲਾਂਗੇ, ਨਹੀਂ ਲੋੜ ਤਾਂ ਫੋਨ ਕਿਵੇਂ ਚੱਲਣਗੇ ਜਿਹਨ ਦੇ ਵਿੱਚ ਜੈਮਰ ਲਾ ਤਾ। ਕਮਾਈ ਦੇ ਅੱਡੇ ਬਣੇ ਹੋਏ ਨੇ, ਸ਼ਰੇਆਮ ਜਿਹੜੇ ਕਹਿੰਦੀ ਹੈ ਉਹ ਚਲਾ ਚਲਾ ਕੇ ਇਹ ਗੱਲਾਂ ਦੇ ਸਾਹਮਣੇ ਆਪਣੇ ਰੱਖੀ ਜਾਂਦੇ, ਵੀਡੀਓ ਬਣਾ ਕੇ ਅਗਲੇ ਨੂੰ ਵੀ ਪਤਾ ਮੇਰੇ 'ਤੇ ਪਰਚਾ ਹੋਊਗਾ। ਪਰ ਉਹਨਾਂ ਮੁੰਡਿਆਂ ਨੇ ਫਿਰ ਵੀ ਹਿੰਮਤ ਦੇਖੋ ਦਿਖਾ ਕੇ ਦਿਖਾਈ ਇੰਨੀ ਕਿ ਵੀ ਮੇਰੀ ਸਾਰੀ ਸਰਕਾਰ ਤੱਕ ਗੱਲ ਪਹੁੰਚੇ। ਦੂਜੇ ਪਾਸੇ ਲੋਰਸ ਵਾਲੀਆਂ ਗਲਤੀਆਂ ਨੂੰ ਢੱਕਣ 'ਤੇ ਲੱਗੇ ਪਏ ਨੇ ਹਾਲੇ ਤੱਕ, ਕਿ ਜਾ ਕੇ ਜਲੰਧਰ ਦੀ ਜਨਤਾ ਨੂੰ ਦੱਸਣਗੇ ਵੀ ਅਸੀਂ ਆਹ ਚੰਗਾ ਕੰਮ ਕਰਕੇ ਆਏ ਹਾਂ। ਮੇਰੇ ਬੱਚੇ ਨੂੰ ਮਾਰ ਕੇ ਉਹਦੇ ਕੋਲ ਖਬਰ ਜਾਂਦੀ ਹੈ ਗਿਆਨੀ ਗੱਡੀ ਚੜ੍ਹਦਾ, ਉਹ ਤੁਹਾਡੇ ਬਿਨਾਂ ਫੋਨ ਦਿੱਤੇ ਹੋਏ ਤਾਂ ਪਹੁੰਚ ਗਈ ਖਬਰ। ਹੁਣ ਤਾਂ ਤੁਹਾਡੀ ਵੀਡੀਓ ਦੇ ਉੱਤੇ ਬਹਿ ਕੇ ਵੀ ਕਹਿੰਦਾ ਵੀ ਹਾਂ ਮੈਂ ਮਾਰਿਆ। ਆ ਯੂਪੀ ਦੇ ਵਿੱਚ ਦੇਖੋਗਾ ਤੁਸੀਂ, ਕੱਲ੍ਹ ਗੈਂਗਸਟਰ ਜਿਹੜੇ ਪੁਲਿਸ ਨੇ ਪ੍ਰੈਸ ਦੇ ਨਾਲ ਵਾਰਤਾ ਕਰਦੇ ਕਰਦੇ ਅਗਲੇ ਦੇ ਸਿਰ 'ਚ ਗੋਲੀ ਮਾਰ ਕੇ ਢੇਰੀ ਕਰਦੇ, ਉਹ ਵੀ ਤਾਂ ਸਰਕਾਰਾਂ ਨੇ। ਤੁਸੀਂ ਹਾਲੇ ਤੱਕ ਰਿਸ਼ਤੇਦਾਰਾਂ ਨੂੰ ਸੇਵਾ ਕਰਦੇ ਹੋ ਬਿਠਾ ਕੇ ਉੱਥੇ, ਹਾਲੇ ਕਹਿੰਦੇ ਕਿ ਅਸੀਂ ਤਾਂ ਜੋ ਪਹਿਲਾਂ ਵਾਲੇ ਕਰਦੇ ਸੀ ਅਸੀਂ ਤਾਂ ਕਰਦੇ ਕੁਛ ਨਹੀਂ। ਮੁੱਖ ਮੰਤਰੀ ਦੱਸਣ, ਜੇ ਮਹਿਕਮਾ ਤੇਰੇ ਕੋਲ ਹੈ, ਗ੍ਰਹਿ ਮੰਤਰੀ ਤੂੰ ਹੈ, ਮੁੱਖ ਮੰਤਰੀ ਤੂੰ ਹੈ, ਇਹ ਕਿਹਦੀ ਜ਼ਿੰਮੇਵਾਰੀ ਹੈ? ਅੱਜ ਮਹੀਨੇ ਤੋਂ ਉੱਪਰ ਹੋ ਗਿਆ, ਹਾਲੇ ਤੱਕ ਵੀਰੋ ਦਾ ਮਸਲਾ ਹੱਲ ਨਹੀਂ ਹੋਇਆ, ਤੂੰ ਇਨਕੁਆਇਰੀ ਬਿਠਾ ਦਿੱਤੀ। ਇਨਕੁਆਇਰੀ ਕਿਹਦੇ ਖਿਲਾਫ਼ ਆਊ, ਕਿਹੜਾ ਅਫਸਰ ਕਰੂ ਤੁਹਾਡੇ ਖਿਲਾਫ਼ ਰਿਪੋਰਟ? ਇਨਕੁਆਇਰੀ ਦੇ ਵਿੱਚੋਂ ਪੁੱਛਣਾ ਕੀ ਚਾਹੁੰਦੇ ਹੋ? ਮੁਲਜ਼ਮ ਹੈ ਤੁਹਾਡੇ ਕੋਲ, ਗ੍ਰਿਫਤਾਰ ਹੈ, ਚੈਨਲ ਹੈ ਜ਼ਿੰਮੇਵਾਰ ਜਿਹੜਾ ਕਰਕੇ ਹੈ ਉਹ ਤੁਹਾਡੇ ਕੋਲ ਹੈ, ਕਿੱਥੋਂ ਕਿੱਥੋਂ ਲੱਭ ਕੇ ਲਿਆਉਂਗੇ ਬੰਦਾ ਤੁਸੀਂ? ਲੋਕਾਂ ਨੂੰ ਬੇਕੂ ਬਣਾਈ ਜਾਂਦੇ ਨੇ ਕਿਉਂਕਿ ਅਸੀਂ ਦੋ ਚਾਰ ਦਿਨਾਂ ਦੇ ਵਿੱਚ ਗੱਲਬਾਤ ਹੋ ਜਾਂਦੀ ਹੈ, ਇਹ ਜਵਾਕ ਮਾਰ ਦਿੰਦੇ ਨੇ ਅਸੀਂ ਭੁੱਲ ਜਾਂਦੇ ਹਾਂ, ਫਿਰ ਅਸੀਂ ਅਗਲੇ ਦੇਖਦੇ ਹਾਂ ਵੀ ਹੁਣ ਵਾਰੀ ਕਿਹਦੀ ਹੁੰਦੀ ਹੈ। ਤਾਂ ਸਾਨੂੰ ਇਹ ਗੱਲਾਂ ਵੀਰੋ ਧਿਆਨ ਦੇ ਵਿੱਚ ਰੱਖਣੀਆਂ ਪੈਣਗੀਆਂ। ਮੈਂ ਤਾਂ ਹਰੇਕ ਹਫ਼ਤੇ ਗੱਲ ਕਹਿੰਦਾ, ਬਾਕੀ ਜਿੰਨੇ ਮਰਜ਼ੀ ਵਕੀਲ ਖੜੇ ਕਰੀ ਜਾਣ, ਜੋ ਕੁਛ ਮਰਜ਼ੀ ਕਰੋ, ਅਸੀਂ ਡਰਨ ਵਾਲੇ 'ਚੋਂ ਨਹੀਂ ਹੈ, ਸਾਡੇ ਕੋਲ ਬੱਚਿਆਂ ਵੀ ਕੀ ਹੈ ਡਰਨ ਨੂੰ? ਅਸੀਂ ਤਾਂ ਉੱਜੜੇ ਹੋਏ ਹਾਂ, ਅਸੀਂ ਤਾਂ ਕਿਸੇ ਦੇ ਵਿੱਚ ਹੀ ਵੱਜਣਾ। ਜੀ ਸਦਕੇ ਮੈਂ ਉਹਨਾਂ ਵਕੀਲਾਂ ਨੂੰ ਸ਼ਾਬਾਸ਼ ਦਿੰਦਾ ਵੀ ਆਓ, ਜੇ ਤੁਹਾਡੀ ਜ਼ਮੀਰ ਜਾਗਦੀ ਹੈ। ਪਹਿਲਾਂ ਤੁਸੀਂ ਦੋਵੇਂ ਭਰਾ ਚੱਲ ਕੇ ਆਏ ਸੀ ਸਾਡੇ ਕੋਲ ਸਿੱਧੂ ਦੇ ਕਤਲ 'ਚ ਮਦਦ ਕਰਨ ਵਾਸਤੇ, ਜੇ ਤੁਹਾਡੀ ਗੱਲ ਮੈਂ ਤੁਹਾਨੂੰ ਮੂੰਹ ਨਹੀਂ ਲਾਇਆ, ਹੁਣ ਤੁਸੀਂ ਮੇਰੇ ਵਿਰੁੱਧ ਚੱਲ ਪਏ, ਕੋਈ ਗੱਲ ਨਹੀਂ, ਵਿਊ ਤੁਹਾਨੂੰ ਵਿਰੁੱਧ ਚੱਲ ਕੇ ਮਿਲ ਜਾਣੇ ਆ, ਤੁਹਾਨੂੰ ਮਸ਼ਹੂਰੀਆਂ ਚਾਹੀਦੀਆਂ। ਜੇ ਸਾਡੇ ਹੱਕ 'ਚ ਚੱਲਦੇ ਤਾਂ ਵੀ ਮਸ਼ਹੂਰੀ ਮਿਲ ਜਾਣੀ ਸੀ, ਹੁਣ ਸਾਡੇ ਵਿਰੁੱਧ ਚੱਲੋਗੇ ਤਾਂ ਵੀ ਮਿਲ ਜਾਣੀ ਹੈ। ਧੰਨਵਾਦ ਕਰਦਾ ਮੈਂ ਤੁਹਾਡਾ, ਤੁਹਾਡੇ ਉਹ ਜਿਹੇ ਪੇਸ਼ਿਆਂ ਨੂੰ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਹੀ ਤੁਸੀਂ ਆਹ ਫੋਟੋ ਬਣਾ ਕੇ ਲਿਆਉਂਦਾ, ਕੋਈ ਕਿਵੇਂ ਕੋਈ ਕਿਵੇਂ ਉਹਨੂੰ ਯਾਦ ਰੱਖਣ ਦੀ ਕੋਸ਼ਿਸ਼ ਕਰਦਾ। ਸ਼ੁਭਦੀਪ ਦਾ ਕੰਮ ਹੋਇਆ, ਇਹਨਾਂ ਨੇ ਵੀ ਇਹ ਤਾਂ ਹੁਣ ਦੱਬਦਾ ਨਹੀਂ, ਉਹਨਾਂ ਨੇ ਇੰਟਰਵਿਊ ਚਲਾਤੀ, ਇੰਟਰਵਿਊ ਖਿਲਾਫ਼ ਗਈ ਵੀ ਇਹਦਾ ਹੁਣ ਵੱਡਾ ਕੰਮ ਹੋ ਗਿਆ। ਫਿਰ ਅੰਮ੍ਰਿਤਪਾਲ ਵਾਲਾ ਕੰਮ ਕਰਤਾ, ਕਿਉਂਕਿ ਇਹ ਤਾਂ ਆਪਦੀ ਇੱਕ ਗਲਤੀ ਨੂੰ ਛੁਪਾਉਣ ਦੇ ਮਾਰੇ ਦੂਜੀ ਗਲਤੀ ਨਾਲ ਦੀ ਨਾਲ ਕਰ ਦਿੰਦੇ ਨੇ। ਅਸੀਂ ਤਾਂ ਵੀਰੋ ਰੋਜ਼ ਮਰਦੇ ਹਾਂ, ਜਦੋਂ ਰੋਜ਼ ਆਹੀ ਗੱਲਾਂ ਨੇ ਸਾਡੇ ਕੋਲ, ਜਦੋਂ ਦੋ ਜਣਿਆਂ ਨੂੰ ਮਾਰਨ ਆਉਂਦੇ ਨੇ ਉਹ ਤਾਂ ਝੱਟ ਫੜੇ ਜਾਂਦੇ ਨੇ ਸਣੇ ਅਸਲੇ, ਤੇ ਮੇਰੇ ਪੁੱਤ ਬਾਰੇ ਕਿਉਂ ਸੁੱਤੇ ਰਹੇ ਇਹ ਸਾਰੇ? ਮਗਰੋਂ ਸੀਸੀ ਫੁੱਟ 'ਚ ਦੱਸਦੇ ਨੇ ਵੀ ਇੱਥੇ ਉਹ ਪੰਜ ਦਿਨ ਫਿਰਦੇ ਰਹੇ ਨੇ, ਉਹ 25 ਤਰੀਕ ਦੇ ਫਿਰਦੇ ਸੀ ਜਾਂ ਉਹ 23 ਤਰੀਕ ਦੇ ਫਿਰਦੇ ਸੀ, ਗੱਡੀਆਂ 'ਚ ਐਡਾ ਐਡਾ ਅਸਲਾ। ਸਾਡੇ ਉਹੀ ਗੱਲਾਂ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਉਹਨਾਂ ਗੱਲਾਂ ਨਾਲ ਵੀ ਏਡੇ ਏਡੇ ਅਸਲਾ ਭਰ ਕੇ ਗੱਡੀਆਂ ਤੁਰੀਆਂ ਫਿਰੀਆਂ, ਕਿੱਥੇ ਸੁੱਤੀ ਸੀ ਸਰਕਾਰ ਜਾਂ ਕਿੱਥੇ ਸੁੱਤਾ ਸੀ ਸਾਡਾ ਪ੍ਰਸ਼ਾਸਨ? ਚੰਡੀਗੜ੍ਹ ਤੋਂ ਇੱਕ ਸ਼ਰਾਬ ਦੀ ਬੋਤਲ ਲੈ ਕੇ ਨਹੀਂ ਆ ਸਕਦਾ ਕੋਈ, ਉਹਦੀ ਵੀ ਥਾਂ ਥਾਂ ਤਲਾਸੀ ਹੁੰਦੀ ਹੈ। ਹੁਣ ਇਹ ਕਹਿੰਦੇ ਨੇ ਵੀ ਇਹਨਾਂ ਨੂੰ ਕਿਹੜਾ ਕਿਸੇ ਗੱਲ ਦਾ ਪਤਾ, ਕੋਈ ਗੈਂਗਸਟਰਵਾਦ ਵਿੱਚ ਸਾਡੇ ਜਵਾਕ ਨੂੰ ਪਾਉਣਾ ਚਾਹੁੰਦਾ, ਉਹਦੇ ਨਾਲ ਮਿਲਾ ਕੇ ਵੀ ਠੱਪ ਕਰਦੀ ਹੈ, ਕਲੋਜ਼ ਕਰਦੀ ਹੈ ਉਹਦਾ ਕੇਸ। ਕੋਈ ਹੁਣ ਕਹਿੰਦਾ ਇਹ ਇਹਨਾਂ ਨੇ ਤਾਂ ਪੋਲੀਟੀਕਲ ਕੇਸ ਬਣਾ ਲਿਆ, ਕਿਉਂ ਬਈ? ਸਾਡਾ ਰਾਈਟ ਹੈ, ਅਸੀਂ ਜਿੱਥੇ ਜਾਵਾਂਗੇ ਅਸੀਂ ਉੱਥੇ ਇਨਸਾਫ਼ ਮੰਗ ਸਕਦੇ ਹਾਂ, ਸਾਨੂੰ ਕਿਤੋਂ ਨਹੀਂ ਰੋਕ ਸਕਦੇ।
हूँ कल की गल है फलाने बंदे का पिछा करता सी मैं ना नहीं लेना चाहती है ज्यादा फलाने बंदे का पिछा करता सी ਉਹ ਬੰਬੀ ਹੈ ਕੋਲ ਸਾਡੇ ਹੁਣ ਤਾਂ ਕਿਸੇ ਗਰੁੱਪ ਨਾਲ ਸੰਬੰਧ ਹੋਵੇ ਪਰ ਸਾਡੇ ਜਵਾਕ ਦੇ ਨਾਲ ਨਾ ਜੋੜਨ ਦੀ ਕੋਸ਼ਿਸ਼ ਕਰੋ ਪਹਿਲਾਂ ਸਾਨੂੰ ਮਿਲਣ ਦੀਆਂ ਖਬਰਾਂ ਭੇਜਦੇ ਨੇ ਅਸੀਂ ਤੁਹਾਨੂੰ ਮਿਲਣਾ ਜਦੋਂ ਅਸੀਂ ਜਵਾਬ ਦੇ ਦਿੰਦੇ ਹਾਂ ਫਿਰ ਇਹ ਕਿਸ ਕਦੇ ਕਿਸੇ ਨੂੰ ਫੇਸਬੁੱਕ ਤੇ ਬਿਠਾ ਦਿੰਦੇ ਨੇ ਕਦੇ ਕਿਸੇ ਨੂੰ ਫੇਸਬੁੱਕ ਉੱਤੇ ਬਿਠਾ ਦਿੰਦੇ ਨੇ ਇੱਕ ਭਾਈ ਨੂੰ ਪੁੱਛਣਾ ਚਾਹੁੰਦੀ ਹਾਂ ਮੈਂ ਉਹਦਾ ਨਾਂ ਨਹੀਂ ਜਾਣਦੀ ਖੱਟੀ ਜੀ ਸ਼ਰਟ ਪਾਈ ਸੀ ਮੈਨੂੰ ਪਰ ਬੱਚਿਆਂ ਨੇ ਰੋਕਿਆ ਸੀ ਵੀ ਤਾਂ ਆਂਟੀ ਤੁਸੀਂ ਇਹ ਗੱਲ ਨਾ ਕਹੋ ਭਾਵੇਂ ਤੁਸੀਂ ਮੈਨੂੰ ਚੰਗਾ ਕਹੋ ਭਾਵੇਂ ਤੁਸੀਂ ਮੈਨੂੰ ਮਾੜਾ ਕਹੋ ਪਰ ਜਿਹੜੀ ਗੱਲ ਮੈਨੂੰ ਹਰਟ ਕਰਦੀ ਹੈ ਮੈਂ ਉਹ ਜ਼ਰੂਰ ਬੋਲੂੰਗੀ ਇੱਕ ਬੈਠਾ ਕਹਿੰਦਾ ਉਹ ਤਾਂ ਜੀ ਵੀਡੀਓ 'ਚ ਉਹਨੇ ਤਾਂ ਮੁੱਛ ਕੱਟੀ ਦਿਖਾਤੀ ਉਹਨੇ ਵਾਲ ਵੱਟੇ ਦਿਖਾਤੇ ਕਿਉਂ ਦਿਖਾਏ ਐਂ ਤਾਂ ਦੱਸ ਦਿਓ ਬੈਰੀਓ ਮੇਰੇ ਪੁੱਤ ਨੂੰ ਐਡਾ ਕਰਨ ਦੀ ਕੀ ਲੋੜ ਪੈ ਗਈ ਸੀ ਉਹਨਾਂ ਦਾ ਹੁਣ ਕੈਰੀਅਰ ਜਿੰਨਾ ਦਿਸਣ ਲੱਗ ਹੁੰਦਾ ਕੈਰੀਅਰ ਬਰਬਾਦ ਹੋ ਜਾਊਗਾ ਸਾਡਾ ਕੈਰੀਅਰ ਬਰਬਾਦ ਕਰ ਦਿੰਦੇ ਸਾਡਾ ਬੱਚਾ ਛੱਡ ਦਿੰਦੇ ਝੂਠਿਆਂ ਦਾ ਸਾਥ ਦੇਣ ਵਾਲੇ ਉਹ ਰੱਬ ਖੜਾ ਹੈ ਵੀ ਦੇਖਦਾ ਕੋਈ ਗੱਲ ਨਹੀਂ ਅੱਜ ਸਾਡਾ ਵਿਆਹ ਕੱਲ ਨੂੰ ਬਾਰੀ ਉਹਨਾਂ ਤੇ ਵਿਆਹ ਨੂੰ ਜਿਹੜਾ ਗਲਤ ਬੰਦਿਆਂ ਦਾ ਸਾਥ ਦਿੰਦੇ ਨੇ ਸਾਨੂੰ ਅੱਕੇ ਵਾਲ ਨੂੰ ਬੋਲਣਾ ਪੈਂਦਾ ਜਦੋਂ ਅਸੀਂ ਨਹੀਂ ਕਿਸੇ ਕੋਈ ਗੱਲ ਸੁਣਦੇ ਫਿਰ ਇਹ ਵਿਦਵਾਨ ਫੇਸਬੁੱਕਾਂ ਤੇ ਬੈਠ ਕੇ ਅਸੀਂ ਤਾਂ ਕਦੇ ਨਹੀਂ ਕਿਹਾ ਸਾਡੇ ਸ਼ੁਭ ਦੀ ਕਿਤੇ ਇੰਨਾ ਕੁਛ ਹੋਈ ਗਿਆ ਸਾਡੇ ਸ਼ੁਭ ਨੂੰ ਕਿਸੇ ਕਿਤੇ ਉਹਨੇ ਆਪਦੇ ਆਪ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਆ ਉਹ ਕਹਿੰਦਾ ਮੈਂ ਤਾਂ ਦੋਸ਼ੀ ਹੋ ਜਾਊਂਗਾ ਫਿਰ ਜੇ ਮੈਂ ਉਹ ਕਰਨ ਲੱਗਾ ਬੇਸ਼ੱਕ ਇਹ ਸਾਡੇ ਇਹਨਾਂ ਜਿਹੜੀਆਂ ਸਾਡੀਆਂ ਅਸੀਂ 12 ਮਹੀਨਿਆਂ ਤੋਂ ਸਪੀਚਾਂ ਦੇ ਰਹੇ ਹਾਂ ਹੋ ਸਕਦਾ ਕੋਈ ਉਹਨਾਂ ਦੇ ਐਵੀਡੈਂਸ ਬਣਾ ਕੇ ਕੋਈ ਗੱਲ ਨਹੀਂ ਨਾ ਦੇਣਗੇ ਇਨਸਾਫ਼ ਸਾਡਾ ਮੁੜ ਕੇ ਤਾਂ ਆਉਣਾ ਨਹੀਂ ਅਸੀਂ ਇਹਨਾਂ ਦਾ ਕੱਖ ਨਹੀਂ ਛੱਡਣਾ ਇਹਨਾਂ ਲੋਕਾਂ ਨੇ ਜਿਹੜਿਆਂ ਨੇ ਸਾਡੇ ਨਾਲ ਏਡੀ ਵੱਡੀ ਸਾਡਾ ਘਰ ਉਜਾੜਿਆ ਸਾਨੂੰ ਪਤਾ ਹੈ 4 ਵਜੇ ਜਦੋਂ ਉਹ ਉੱਠ ਕੇ ਉਹ ਬਾਹਰ ਨਿਕਲਦਾ ਸੀ ਨਾ ਸਾਡੇ ਉਸ ਟਾਈਮ ਖੋ ਪੈਣ ਲੱਗ ਜਾਂਦੀ ਹੈ ਉਦੋਂ ਸਾਨੂੰ ਪਤਾ ਸਾਡਾ ਟਾਈਮ ਕਿਵੇਂ ਨਿਕਲਦਾ ਇੰਨਾ ਪਤਾ ਤਾਂ ਹੋਊਗਾ ਇਹ ਤਾਂ ਜਿਉਂਦੇ ਆ ਇਹਨਾਂ ਦੇ ਬੱਚੇ ਵੀ ਹੈਗੇ ਆ ਪਰ ਜਦੋਂ ਇਹਨਾਂ ਤੇ ਆਪਦੇ ਤੇ ਵਾਰੀ ਆਈ ਨਾ ਉਦੋਂ ਪਤਾ ਲੱਗੂ ਮੈਂ ਤਾਂ ਤੁਹਾਡੇ ਮੂਹਰੇ ਛੋਟੇ ਹੀ ਰਹਿਣੀ ਆ ਸੀ ਵੀ ਜਿਹੜੇ ਤੁਸੀਂ ਸਾਡੇ ਨਾਲ ਮੁੰਡੇ ਨਾਲ ਮੁੰਡਾ ਜੋੜ ਕੇ ਖੜੇ ਹੋ ਇੰਨਾ ਕੰਮ ਚੱਲ ਰਿਹਾ ਹੈ ਵਾਢੀ ਦੀ ਹਾੜੀ ਚੱਲ ਰਹੀ ਹੈ ਅਤੇ ਤੁਸੀਂ ਫਿਰ ਵੀ ਅੱਜ ਮੈਨੂੰ ਆਏ ਸੀ ਵੀ ਚੱਲ ਥੋੜ੍ਹਾ ਇਕੱਠ ਘੱਟ ਹੋਊਗਾ ਪਰ ਨਹੀਂ ਇਕੱਠ ਹੈ ਜਿਹੜਾ ਤੁਹਾਡਾ ਗਵਾਹੀ ਭਰਦਾ ਕਿ ਤੁਸੀਂ ਸ਼ੁਭਦੀਪ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਪਰ ਇਹਨਾਂ ਨੇ ਜਿਹੜੀਆਂ ਗੱਲਾਂ ਇਹ ਕਰ ਹੁਣ ਜੇ ਅਸੀਂ ਸਾਰੀਆਂ ਗੱਲਾਂ ਹੀ ਇੱਥੇ ਇਕੱਠ 'ਚ ਦੱਸਦੇ ਹਾਂ ਤਾਂ ਫਿਰ ਉਹਦੀ ਗੱਲ ਦਾ ਕੋਈ ਸਵਾਦ ਜਾਂ ਨਹੀਂ ਰਹਿੰਦਾ ਫਿਰ ਕਹਿ ਦਿੰਦੇ ਹਾਂ ਵੀ ਚਲੋ ਕੋਈ ਨਾ ਹੋਰ ਦੇਖ ਲੈਂਦੇ ਹਾਂ ਪਰ ਹੁਣ ਅਸੀਂ ਅੱਕ ਗਏ ਇਹਨਾਂ ਦੇ ਕੰਨ 'ਤੇ ਜੂ ਨਹੀਂ ਸਰਕਦੀ ਇਹ ਤਾਂ ਮੈਚ ਲਾ ਰਹੇ ਨੇ ਉਹ ਮੈਚ ਲਾਉਣ ਵਾਲੇ ਤਾਂ ਬੈਰੀ ਹੋ ਤੁਸੀਂ ਮਰਵਾ 'ਤੇ ਜਿਹੜੇ ਜਵਾਕਾਂ ਨੇ ਮੈਚ ਲਾਉਣੇ ਸੀ ਉਹ ਤਾਂ ਮਰਵਾ 'ਤੇ ਤੁਸੀਂ ਹੁਣ ਮੈਚ 'ਤੇ ਹੋ ਰਹੇ ਹੋ 99 ਜਿਹੜੀਆਂ ਇਹ ਬੇਹੁਦੀਆਂ ਹਰਕਤਾਂ ਨੇ ਸਾਨੂੰ ਹੋਰ ਹਰਟ ਕਰਦੀਆਂ ਅਤੇ ਸਾਨੂੰ ਬੋਲਣ ਲਈ ਮਜਬੂਰ ਕਰਦੀਆਂ ਨੇ ਜਿਹਨਾਂ ਦੇ ਘਰ ਉੱਜੜੇ ਉਹਨਾਂ ਨੂੰ ਪੁੱਛ ਕੇ ਦੇਖੋ ਜਿਹੜੇ ਕੰਮ ਕਰਨ ਵਾਲੇ ਆ ਉਹ ਕੰਮ ਕਰੋ ਖੇਡਣ ਵਾਲਿਆਂ ਨੂੰ ਤਾਂ ਤੁਸੀਂ ਵਿਦਾ ਕਰੀ ਜਾਂਦੇ ਹੋ ਉਸ ਧਰਤੀ ਤੋਂ ਸ਼ਾਬਾਸ਼ੀ ਤੁਹਾਡੀ ਬਾਕੀ ਤੁਹਾਡਾ ਸਾਰਿਆਂ ਦਾ ਫੇਰ ਇੱਕ ਵਾਰ ਧੰਨਵਾਦ ਕਰਦੀ ਹਾਂ ਜਿਹੜੇ ਤੁਸੀਂ ਸਾਡੇ ਦਰਦ ਨੂੰ ਘੱਟ ਕਰਦੇ ਹੋ ਥੋੜ੍ਹਾ ਜਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ